ਉਹਦੀ ਨਜ਼ਰ ਆਣੇ ਰੰਗ ਤੇ ਨਜ਼ਰ ਨਹੀਂ ਆਉਂਦਾ। किन्ने सेकंड दी है फिर ਚੱਲਣ ਦੇ ਬਾਅਦ ਬਣਾਈ ਜਾ ਤੂੰ ਆਂ ਦੇ ਆ ਜਾ इसे उसे ही बनाओ ना छोटी तो भी और बनाओ। छोटी चिड़िया ओ चूहा चूहा होवे ओ चूहा ਉਹ ਆਂਦੀਆਂ ਅੱਗੇ ਕਈ ਚਿੜੀਆਂ ਨਜ਼ਰ ਆਉਂਦੀਆਂ ਤੁਹਾਨੂੰ ओ सलमान ओ चूहा ਉਹਦਾ होगा ਭਰਾਵਾ ਉਹ ਨਹੀਂ ਅੱਗੇ ਉਹਨੇ ਉਹ ਕਹਿੰਦਾ ਮਾਰੇ ਨੇ ਉਹ ਦਾਣੇ ਦੇ ਵਿੱਚ ਆਂਦੀਆਂ ਆ ਰਹੇ ਮਤਲਬ ਆ ਵੇਖੋ ਜੋ ਭੈਣ ਨਾਲ ਚਿੜੀ ਦੇ ਪਿੰਚਾਂ ਨੇ ਪਿੰਚਾ ਹਾਂਜੀ ਇਹ ਜਾਵਾ ਵੇ ਇਹ ਜਾਵਾ ਵੇ ਇਹ ਵਿੱਚ ਜਾਵਾ ਦੇ ਵਿੱਚ ਉੱਪਰ ਲੱਗੀ ਆ ਵੀ ਫਿੰਚ ਲੱਗੀ ਸਾਰੀ ਇਹ ਲੂਣੀਆਂ ਨੇ ਤੁਹਾਨੂੰ ਇਹ ਵਿਖਾਣੇ ਬੜੀ ਵੈਰਾਈਟੀ ਥੱਲੇ ਉਹ ਤਿੱਤਰ ਨੇ ਦੱਖਣੀ ਰਾਣੀ ਦਾ ਜੋੜਾ ਜੀ ਆ ਥੱਲੇ ਉਹ ਹੀ ਪਾਈ ਆ ਜਾਓ तो बकरियां रखना स्टार्टिंग करा दिया पता अच्छा खोलने लगे आयो ਕਿਹੜੇ ਆ ਮੈਂ ਚਲਾ ਕੇ ਇੱਕ ਹੋਰ ਆਦਾ ਇਹ ਭਾਈ ਇਹ ਇੱਕ ਪ੍ਰੋਪਰ ਭਾਜੀ ਬਰਡ ਐਵਰੀ ਦੇ ਨਾਮ ਤੋਂ ਐਵਰੀ ਹੈ ਇਹ ਉਹਦਾ ਨਾਮ ਕਿ ਤੇ ਦਾਣਾ ਸ਼ਾਨਾ ਸਾਫ ਸੂਫ ਹੁੰਦਾ ਹੈ ਠੀਕ ਹੈ ਮੈਡੀਸਨ ਇੰਗਰੀਡੀਐਂਟ ਵਗੈਰਾ ਜੋ ਵੀ ਹੈ ਉਹ ਮੈਡੀਸਨ ਸਾਰੇ ਆ ਵਾਈਟ ਰਿੰਗ ਨੈਕ ਮਤਲਬ ਇਹ ਲਾਭਬਾੜ ਦੇ ਵਿੱਚ 2-2 2.5 ਲੱਖ ਰੁਪਏ ਵਾਲਾ ਜੋੜਾ ਉਹ ਯਾਰ ਰਾਤ ਨੂੰ ਬੱਚੇ ਚਾਹੀਦੇ ਨੇ ਤੋਤੇ ਕੋਈ ਬੰਦਾ ਵੇਚਦਾ ਵੇ ਉਹ ਵੇਖੋ ਕਿੰਨੇ ਅੰਡੇ ਅਨਫਰਟਾਈਲ ਗਏ ਨੇ ਬੱਚੇ ਨਹੀਂ ਕੱਟਣ ਦੇ ਆ ਅਨਫਰਟਾਈਲ ਆਉਂਦਾ ਚਲੋ ਦੇਖੋ ਇਹ ਗੋਲਡੀਅਨ ਉਹ ਚਿੜੀ ਗੋਲਡੀਅਨ ਹੈ ਉਹ ਖਾਣਾ ਮੈਂ ਇਹ ਭਾਈ ਚਿੜੀ ਦੇਖੋ ਅਜੇ ਏਡਾ ਕੋ ਸੈਟਰ ਜਿਹੜਾ ਨਾ ਆਈਟਮ ਇੰਨੇ ਆ ਕੋ ਜਿਹੜਾ ਮਤਲਬ ਕਿ ਇੱਧਰ ਲੱਗਾ ਨਾ ਇਹ ਇੰਨਾ ਸਿਰਫ ਜਿਹੜੇ 4-5 ਕੇਜ ਨੇ ਇਹਨਾਂ ਦੇ ਵਿੱਚ ਮੋਟਾ ਮਾਲ ਲੱਗਾ ਇਹ ਗੋਲਡੀਅਨ ਚੈੱਕ ਕਰੋ ਮਾਸ਼ਾਅੱਲਾ ਉਹ ਵੀਡੀਓ ਦੇ ਵਿੱਚ ਬਣਾ ਲੱਗਾ ਇਹ ਚਿੜੀ ਹੋਰ ਨਸਲ ਹੈ ਤੂੰ ਬਣਾਈ ਜਾ ਇਹ ਚਿੜੀ ਹੋਰ ਨਸਲ ਹੈ ਥੱਲੇ ਵਾਲੀ ਜਿਹੜੀ ਕਿਹੜੀ ਵੱਡੇ ਸਾਈਜ਼ ਦੀ ਹੈ ਪਿੰਚਾਂ ਇਹ ਪਾਂਜ ਜਾਵਾ ਯਾਰ ਆ ਵੇ ਕਿੱਡੀ ਸੋਹਣੀ ਉਹਦੀ ਬਣਾ ਇਹ ਵੇਖੋ ਇਹ ਪਾਂਜ ਜਾਵਾ ਮੈਂ 50000 ਦਾ ਕਿਆ ਕਰਨਾ ਹੈ ਮੈਂ ਤਾਂ ਮਲਕ ਤੈਨੂੰ ਗਿਫਟ ਕਰਨਾ ਹੈ ਆਹੋ ਇਹ ਸਾਰਿਆਂ ਨੂੰ ਐਡਰੈਸ ਟਾਈਮ ਐਡਰੈਸ ਲਈ ਜਾਣਗੇ ਇਹ ਭਾਈ ਮੋਟੇਸ਼ਨ ਦੇ ਬੱਚੇ ਕਿਹੜੇ ਮੋਟੇਸ਼ਨ ਦੇ ਮੋਟੇਸ਼ਨ ਇਹ ਬਰੀਡ ਕਢਾਉਣ ਲਈ ਹੈ ਉਧਰ ਲੱਗੇ ਨੇ 24 ਮੋਟੇਸ਼ਨ ਜਿੰਨੇ ਵੀ ਆ ਖਾਂਦੇ ਨੇ ਨਾ ਇਹ ਸਿਰਫ ਇਹ ਇੱਕ ਕੇਜ ਦੇ ਵਿੱਚ ਨਾ 10 ਤੋਂ 12 ਲੱਖ ਰੁਪਏ ਦੇ ਜੋੜੇ ਨੇ ਮਾਸ਼ਾਅੱਲਾ ਇਹਨਾਂ ਦੇ ਵਿੱਚ ਲਾਭਬਾੜ 2000 ਤੋਂ ਲੈ ਕੇ ਇਸ ਟਾਈਮ ਜਿਹੜਾ ਇੱਥੇ ਵੱਧ ਤੋਂ ਵੱਧ ਭਾਈ ਸਲਮਾਨ ਕਿੰਨੇ ਦਾ ਲਾਭਬਾੜ ਇੱਥੇ ਵੱਧ ਤੋਂ ਵੱਧ ਚੱਲ ਰਿਹਾ ਵੇ ਮਤਲਬ ਕਿ ਆਇਓ ਜੇਬੀ ਚ ਨਾ ਪਾ ਲਿਓ ਤੇ ਦੰਦੀਆਂ ਕਿੰਨੇ ਵਡਵਾਉਣੀਆਂ ਹੱਥਾਂ ਦੇ ਗਰਮੀ ਆ ਗਈ ਹੁਣ ਨਾ ਵੇਚਣੇ ਨੇ ਭਾਈ ਸ਼ਹਿਰ ਬਿਜ਼ਨਸ ਕਰਨਾ ਹੋਵੇ ਨਾ ਇਹ ਚੀਜ਼ ਛੋਟੇ ਚੀਜ਼ ਅਲੱਗ ਪਿੱਛੇ ਸਸਤਾ ਤੱਕ ਤੋਂ ਬਚੇਗਾ ਤੇ ਜਿਹੜਾ ਲਾਭ ਵਾਲੇ ਤੋਂ ਲਾਇਆ ਨਾ 3-4 ਲੱਖ ਸਸਤਿਆਂ ਦੇ ਨਹੀਂ ਵਾਲੇ ਆਂਦੇ ਸਸਤਿਆਂ ਥੱਲੇ ਤੇ ਤਕਰੀਬਨ 8-10 ਲੱਖ ਰੁਪਏ ਦੇ ਕਿਹੜੇ ਪਰਿੰਦੇ ਮਾਰੇ ਨੇ ਤੇ ਤਰਲੇ ਕਰਕੇ ਨਹੀਂ ਕਿਸੇ ਨੂੰ ਵੇਚਣਾ ਤਰਲੇ ਕਰਕੇ ਲੈਣਾ ਲੋਕਾਂ ਨੇ ਕਦੇ ਕੋਈ ਚੀਜ਼ ਐਸੀ ਨਹੀਂ ਹੈ ਜਿਹੜੀ ਤੁਹਾਨੂੰ ਕਰਨਾ ਕਰਨਾ ਤਰਲੇ ਕਰਕੇ ਲੈ ਕੇ ਜਾਣਾ
ਮਹਿੰਗੀਆਂ ਕਿੰਨੀਆਂ ਇਹ ਵੀ ਇੰਨੇ ਕੋਲ ਚੱਲ ਪੰਤਾ ਹੋਣਾ 70-80 ਹਜ਼ਾਰ ਦਾ ਜੋੜਾ ਵੱਡਾ ਕਰੀਦਾ ਇੰਨੇ ਕੁ ਦਾ ਹੈ ਨਾ ਸਲਮਾਨ ਉਹ